हाँ जी भाई जी, सत श्री अकाल जी। थानू सारयां नूं थोड़ा नवीं वीडियो दे विच नवें ब्लॉग दे विच स्वागत है। थंबनेल तुसीं देख ही लिया होना, एसी कैबिन वाले ट्रैक्टर देख लिया होने। तो अज लवली का फोन आ रहा है, दो तीन दिन तो कहता भी अज मैं ट्रैक्टर की डिलीवरी देनी है, सो मेरे को आके जाई ट्रैक्टर की वीडियो बना के जाए। मैं कहा कोई गल नहीं भाई, मैं आके जाऊँगा तो ट्रैक्टर की वीडियो बना के जाऊँगा। सो हुण वीडियो बनाउण चलिया, तो देखो जुड़े रहो ब्लॉग दे नाल वीडियो दे नाल। सो घैंट जी जी थोड़े लिए लैके हाजिर होवांगे। लो भाई बाबे पहुंच गया मैं पिंड थापना अपने यार को। ट्रैक्टर इन्होंने कर भाई इन्नी कूलिंग आए, इन्नी कूलिंग आए, थोड़ा सुन भी रही होनी आवाज के। मैं पूरे 5-10 मिनट हो गए बैठे, मैं फोन कॉल ही करनी सी 2-3, तो हूँ मैं आ गया बाहर। बहुत कूलिंग आ बाबे। लो भाई जी यह है 54-05 है ना, ये 4x4 नहीं है, 2x2 आ। तो पूरा घैंट काम कर रहे हैं, ट्रैक्टर जिहड़ा रेडी करे देना वह भी आने। बस ठीक है। लो भाई अज आए हुए हैं पिंड थाबड़ा, तो लवली बाई को आए हुए हैं। तो ट्रैक्टर करता बई रेडी है ना, नवा 50-55E जॉन्डियर कैबन लाता। तो आप बारे करते हैं गलबात, बंपर भी पेंट करता बहुत सोहना। तो अगे भी ट्रैक्टर दुकिंगा चल रही ने, आ 50-55 का 50-55D का प्रोसैस चल रहा है। इस तो बाद इन्हना अपना यह परसनल ट्रैक्टर है 655, ये भी इन्होंने कैबन लाना। जोड़ा ये कैबन लाना लवली बई, वो फिर किमें करना गा टैंकी बहुत सोहनी बनाती, जिवें ओरिजिनल आउंदी ना 50-55D ओहनू 50-75 नूं अग्गे नूं होर चेंज करूंगे इहनूं वी। हां जी, हुण मार्केट 54-05 नूं हुण कंपनी भी देण लग गई कैबन, पर कैबन महंगा बहुत आया। हाँ, 5-6 लाख रुपए का कैबन आ, है ना। तो देखो भाई पिछों भी बहुत फर्क पाता हूँ इन्होंने। आ देखो सब तो पहला तो ये बंदे गन्ने वाले लगते हैं, मैनू पिछे बैड लग गया। जिवें मर्जी बंदा अपना मिल दे विच ठंडा दे विच है ना, आराम दे नाल अपना, चलो आराम तो नहीं है भी चलो भी पिट सीधी हो जा करूगी, बंदा माड़ा मोटा रैसट कर सकता है ना। ये तो है नहीं भी घर वर्गी नींद तो हम थोड़ा पता ही है भी नहीं आनी भी पिट सीधी करके चल बंदा अपना समा कढ़ सकता है। तो उस तो बाद देखो बई उरे जिवें पहला मैं ग्राटा के उत्ते बह के सिर लगता हों नाल वाले बंद हूँ, यह भी इन्होंने उच्चा करता गब्बे आराम ना बंदा जरा मगराट से जोड़े बंद ने बैठना वह भी आराम के नाल हूँ बैठन लग गया। तो इन्होंने स्पीकर लग गए उरे, तो बलोर इन्होंने सामने लाते जी। पहला उरे होंगे होंगे सी उरे बलोर ने, पहला मैं बैठा सी ट्रैक्टर के न्योन हो गई जी, ये रैड लाई है बहुत सोहनी लग रही है न्योन भी रैड। तो ਇਹਦਾ ਮੈਂ ਕੂਲਿੰਗ ਹੁਣ ਬੈਠੀ ਆ ਬਹੁਤ ਜ਼ਿਆਦਾ ਕੂਲਿੰਗ ਆ, ਕੂਲਿੰਗ ਤਾਂ ਬਹੁਤ ਜ਼ਿਆਦਾ ਹੋ ਹੈ ਨਾ। ਹਾਂ ਬਹਰੇ ਕੇ ਕਹਿ ਰਹੇ ਆ ਬਹੁਤ ਕੂਲਿੰਗ। ਮੈਂ ਹੁਣ ਉਹ ਦੂਆ ਟਰੈਕਟਰ ਵੀ ਆਇਆ ਹੋਇਆ ਸੀਗਾ ਤੇ ਇਹਦੀ ਵੀ ਹੁਣ ਦੇਖੀ ਇਹਦੀ ਕੂਲਿੰਗ ਬਹੁਤ ਜ਼ਿਆਦਾ ਹੋ ਗਈ ਹੈ। ਤੇ ਲੋ ਬਾਈ ਜੀ ਤੇ ਹੈ ਨਾ ਪੂਰਾ ਬਲੋਰ ਵੀ ਨੇ ਐਨ ਬਹੁਤ ਸੋਹਣੀ ਕੂਲਿੰਗ ਜਿਹੜੀ ਕਰਤੀ ਆ, ਲਾਈਟ ਲੱਗੀ ਆ। ਪਹਿਲਾਂ ਮੈਂ ਉਹ ਟਰੈਕਟਰ ਦੇ ਵਿੱਚ ਹੀ ਬੈਠਾ ਸੀ, ਹੁਣ ਇਹਦੇ 'ਚ ਹੀ ਬੈਠਾ ਤੇ ਕੂਲਿੰਗ ਬਹੁਤ ਜ਼ਿਆਦਾ ਸੀ ਮੇਰੇ ਹਿਸਾਬ ਨਾਲ ਨਾ। ਤੁਸੀਂ ਜਿਹੜਾ ਤੁਹਾਡਾ ਕਸਟਮਰ ਉਹਨਾਂ ਨੂੰ ਵੀ ਹਲਕੀ 50% ਜੇ ਫਿਲਮ ਹੋ ਜਾਵੇ ਨਾ ਟਰੈਕਟਰ ਨੂੰ ਉਹਦੇ ਵਰਗੀ ਲਿਜਾ ਕੇ, ਉਹਦੇ ਵਰਗੀ ਰੀਸ ਨਹੀਂ ਹੈਗੀ ਵੀਰੇ ਕੋਈ। ਤੇ ਵੀਡੀਓ ਦੇਖਦੇ ਰਹੋ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਨੰਬਰ ਵੀ ਦੇਵਾਂਗੇ ਬਾਈਆਂ ਦਾ, ਤੇ ਆਪਾਂ ਪੂਰੀ ਗੱਲਬਾਤ ਆਪਾਂ ਹੁਣ ਸ਼ੋਅ ਖੋਲਦੇ ਹਾਂ ਵੀਰੇ। ਇਹ ਰੂਟਰੀ ਪੰਪ ਜਾਉਂਦੀ ਰਹਾ ਨਾ ਵੀਰੇ, ਇਹ ਮੈਕੋ ਨਹੀਂ ਹੈਗਾ, ਇਹ ਰੂਟਰੀ ਆ। ਤੇ ਰੂਟਰੀ ਪੰਪ ਨੂੰ ਕੋਈ ਪ੍ਰੋਬਲਮ ਹੋਵੇ ਕੋਈ ਜੇ ਆਪਾਂ ਕੰਪਰੈਸ ਕੋਈ ਚੱਕਰ ਨਹੀਂਗਾ? ਨਹੀਂ ਵੀਰੇ, ਆਪਾਂ ਸਾਰੀਆਂ ਪਲੇਟਾਂ ਖੋਲਦੇ ਆ ਗਰੀਆਂ ਪਈਆਂ ਆ, ਕੋਈ ਚੱਕਰ ਨਹੀਂ ਆ। ਓਕੇ ਜੀ, ਕਿਸੇ ਤਰ੍ਹਾਂ ਦਾ ਵੀ ਚੱਕਰ ਪੈਂਦਾ ਜਿੱਥੇ ਵੀ ਚੱਕਰ ਪੈਂਦਾ ਉੱਥੇ ਪਲੇਟ ਖੋਲ ਲੂ, ਆਪਾਂ ਨੇ ਕਲੱਚ ਪਲੇਟ ਪਾਉਣੀ ਆ, ਕੈਬਨ ਚੱਕਣ ਦੀ ਲੋੜ ਨਹੀਂ, ਲੋੜ ਨਹੀਂ ਹੈ, ਲੋੜ ਉਹ ਹਿਸਾਬ ਨਾਲੇ ਤੁਸੀਂ ਸਿਸਟਮ ਆ। ਸ਼ੋਅ ਖੋਲੀ, ਸ਼ੋਅ ਖੋਲਿਓ, ਆਪਾਂ ਸਾਰਿਆਂ ਨੂੰ ਦੱਸ ਦੇ ਵੀ ਕਿਵੇਂ ਕੰਪਰੈਸਰ ਫਿੱਟ ਹੋਇਆ ਹੋਇਆ,
ਸਾਰਾ ਬੰਦੇ ਨੂੰ ਆ ਜਾ ਆ ਵੀਰੇ ਨੇ ਨਾ ਆਪਣਾ ਜਿਹੜਾ ਏਸੀ ਦਾ ਕੰਮ ਕਰਿਆ ਹੋਇਆ ਉਹ ਵੀਰੇ ਨੇ ਕਰਿਆ ਹੋਇਆ ਵੀਰਾ ਮਰਿੰਡੇ ਤੋਂ ਆ ਜੀ ਤੇ ਸਾਰਾ ਸਿਸਟਮ ਹੈ ਜਿਹੜਾ ਵੀ ਲੋ ਬਾਈ ਆਪਾਂ ਸ਼ੋਅ ਚੱਕਤੀ ਟਰੈਕਟਰ ਦੀ ਇਹ ਰੂਟਰੀ ਪੰਪ ਟਰੈਕਟਰ ਹੈ ਜੀ ਜੌਂਡੀਅਰ ਆਹ ਦੇਖ ਆਹ ਦੱਸ ਲਾ ਬਲੀ ਬਾਈ ਅੱਛਾ ਆਹ ਹੈ ਜਿਹੜਾ ਇਹਦਾ ਕੰਪਰੈਸਰ ਫਿੱਟ ਕਰਿਆ ਹੋਇਆ ਹੈ ਨਾ ਤੇ ਇਹਦੀ ਪੁਲੀ ਵੀਰੇ ਆਪਾਂ ਮੇਨ 'ਚ ਚੱਕੀ ਹੋਈ ਆ ਖਿੱਚਦੀਆਂ ਨੇ ਬਸਾਂ ਬਲੋਰ ਆਪਣੀ ਤਾਕੀ ਖੁੱਲਦੀ ਹੈ ਟਰੈਕਟਰ ਦੀ ਤੇ 4x4 ਨਾਲੋਂ 4x4 ਤੇ 11 ਚੱਜਦਾ ਇਹ ਗੱਲ ਮੰਨਣੀ ਕੋਈ ਵੀ ਟਰੈਕਟਰ ਚਾਹੇ ਆ ਰੱਖੋ ਹੁਣ ਅਰਜਨ ਆ ਇਹਨਾਂ ਦਾ ਇਹਦੇ ਤੇ ਲੱਗਣਾ ਜਿੱਦਣ ਦੇਖੋ ਤੁਸੀਂ ਵੀ ਕਿੰਨਾ ਉੱਠਣਾ ਉਹਨੇ ਕੈਬਨ ਨੇ ਤੇ ਅੰਦਰੋਂ ਵੀ ਬਹੁਤ ਖੁੱਲ੍ਹਾ ਡੁੱਲਾ ਬਣਾਤਾ ਅਤੇ ਬੈਠਣਾ ਵੀ ਬਹੁਤ ਆਰਾਮਦਾਇਕ ਆ ਸਕਰੀਨ ਲੱਗੀ ਹੋਈ ਹੈ ਹਾਂ ਅਤੇ ਵੀਰੇ ਉਹਨਾਂ ਦਾ ਬਾਈ ਉਹਨਾਂ ਤੱਕ ਬਹੁਤ ਸਮੇਂ ਤੋਂ ਹੈ ਨਾ ਤੁਸੀਂ ਆਏ ਹੋਏ ਹੋ ਇਸ ਲਾਈਨ ਦੇ ਵਿੱਚ ਅਤੇ ਕਿੰਨਾ ਕਿੰਨੇ ਕੁ ਟਰੈਕਟਰ ਤੁਸੀਂ ਆਪਣੇ ਵੱਲੋਂ ਲਾਤੇ ਹੋਣਗੇ ਹੁਣ ਤੱਕ ਵੀਰੇ ਅਸੀਂ ਆਪਣੇ ਜ਼ਿਲ੍ਹੇ ਵਾਲੇ ਫਤਿਹਗੜ੍ਹ ਸਾਹਿਬ ਮਰਿੰਡਾ ਰੋਪੜ ਸਾਰਾ ਹੈ ਨਾ ਮੇਰੇ ਐਡਰੈਸ ਦੱਸ ਦਿਓ ਵੀਰੇ ਦੁਕਾਨ ਦਾ ਕੋਈ ਵੀ ਟਰੈਕਟਰ ਦੇ ਨਾਲ ਨਹੀਂ ਇਹਨਾਂ ਨੇ ਕੋਈ ਵੀ ਚੀਜ਼ ਜੋੜਨੀ ਟਰੈਕਟਰ ਤੋਂ ਵੱਖਰੀ ਰੱਖਣੀ ਆ ਤੇ ਆਹ ਨੰਬਰ ਨੇ ਬਾਈ ਇਹਨਾਂ ਦੇ ਜ਼ਿਮੀਦਾਰ ਆ ਏਸੀ ਕੈਬਨ ਪਿੰਡ ਥਾਬੜਾਂ ਆ ਨੰਬਰ ਤੁਸੀਂ ਨੋਟ ਕਰ ਲਓ ਬਾਕੀ ਮੈਂ ਸਕਰੀਨ ਤੇ ਵੀ ਚਲਾ ਦਾਣਾ ਨੰਬਰ ਨੋਟ ਕਰ ਲਓ ਮੇਰਾ ਵੀ ਤੇ ਜਿਹੜੀ ਮੇਨ ਗੱਲ ਆ ਨਾ ਟਰੈਕਟਰ ਨਾਲ ਨਹੀਂ ਇਹ ਜ਼ਿਆਦਾ ਛੇੜਖਾਨੀ ਕਰਦੇ ਟਰੈਕਟਰ ਦੇ ਉੱਪਰ ਆਹ ਦੇਖੋ ਰੇ ਥੱਲੇ ਬਣਾ ਕੇ ਰਕਾਬਾਂ ਬਣਾਉਂਦੇ ਹਨ ਜੀ ਰਕਾਬਾਂ ਬਣਾ ਕੇ ਆਹ ਸ਼ੌਕਰ ਰੱਖ ਕੇ ਤੇ ਇਹਦੇ ਉੱਤੇ ਇਹਨਾਂ ਨੇ ਕੈਬਨ ਆ ਜਿਹੜਾ ਉਹ ਰੱਖ ਦੇਣਾ ਆਹ ਦੇਖੋ ਟੈਂਕੀ ਦਾ ਸਿਸਟਮ ਫਿੱਟ ਕੀਤਾ ਹੋਇਆ ਅਤੇ ਐਨ ਪੂਰਾ ਪੱਕਾ ਕੰਮ ਹੁੰਦਾ ਕਿਉਂਕਿ ਇਹ ਖੇਤ ਦੇ ਵਿੱਚ ਟਰੈਕਟਰ ਨੇ ਚੱਲਣਾ ਭੱਜਣਾ ਬਾਹੀਆਂ ਦੇ ਵਿੱਚ ਚੱਲਣਾ ਸੋ ਇਹ ਮਜ਼ਬੂਤੀ ਵਾਲੀ ਚੀਜ਼ ਚਾਹੀਦੀ ਹੈ ਜ਼ਰੂਰੀ ਹੈ
ਤੇ ਆ ਆ ਇਹਦਾ ਮੂਰੇ ਤੇ ਬਲੋਰ ਹੋ ਗਏ ਜੀ, ਡੈਕ ਹੋ ਗਿਆ ਸਾਰਾ ਸਿਸਟਮ, ਬਾਕੀ ਸਕਰੀਨ ਸਕਰੂਨ ਜੋ ਤੁਸੀਂ ਆਪਣਾ ਲਾਉਣਾ ਤਾਂ ਜੋ ਮਰਜ਼ੀ ਲਵਾ ਸਕਦੇ ਹਾਂ ਜੀ। ਇਹ ਤੋਂ ਬਾਅਦ ਹੁਣ ਅੱਗੇ ਵੀਰੇ ਕੀ ਹਿਸਾਬ ਤਾਂ ਅੱਗੇ ਹੋਰ ਟਰੈਕਟਰ ਕਿੰਨੇ ਕਿੰਨੇ ਕੀ ਹਿਸਾਬ ਤਾਂ ਬੁਕਿੰਗਾਂ ਕਿੰਨੀਆਂ ਕਿੰਨੇ? ਸਾਈਆਂ ਤਾਂ ਬਹੁਤ ਆ ਰਹੀਆਂ ਵੈਸੇ, ਬੰਦਿਆਂ ਦੇ ਹਿਸਾਬ ਨਾਲ ਹੁਣ ਕੰਮ ਅਸੀਂ ਫੜ ਰਹੇ ਆ, ਬੰਦੇ ਵਧਾਉਂਗੇ ਫਿਰ ਅੱਗੇ ਸਾਈਆਂ ਲਾਉਂਗੇ, ਟੀਮ ਵੱਡੀ ਕਰਨੀ ਪੈਣੀ ਆ, ਸਾਈਆਂ ਅਸੀਂ ਮੋੜੇ ਰਹੇ ਆ ਵੈਸੇ। ਹਾਂਜੀ ਹਾਂਜੀ, ਹਾਂ ਟੀਮ ਵੱਡੀ ਹੋਊਗੀ ਯਾਰ, ਬੰਦੇ ਨੂੰ ਉਲਝਾਉਣੇ ਵਾਲਾ ਕੰਮ ਨਾ ਰੱਖੋ, ਠੀਕ ਹੈ ਨਾ? ਬਿਲਕੁਲ ਬਿਲਕੁਲ ਜੀ, ਆਪਾਂ ਬੰਦੇ ਨੂੰ ਉਲਝਾਉਂਗੇ। ਆਪਣਾ ਇੱਕ ਟਰੈਕਟਰ ਦੇ ਉੱਤੇ ਜਿਵੇਂ ਸਮਝ ਲਓ ਵੀ ਅੱਜ ਕੰਮ ਸਟਾਰਟ ਕਰਤਾ, ਉਹ ਤੋਂ ਬਾਅਦ ਕਿੰਨੇ ਦਿਨ ਦੇ ਵਿੱਚ ਆਪਣਾ ਟਰੈਕਟਰ ਰੈਡੀ ਹੋ ਜਾਂਦਾ? ਵੀਰੇ ਸੱਚ ਦੱਸਾਂ ਵੀ ਉਹ ਤਾਂ 25 ਦਿਨ ਚ ਜਾਂਦਾ ਤੇ ਆ। ਓਕੇ, 25 ਦਿਨ ਦੇ ਵਿੱਚ। ਹਾਂਜੀ, 5-4 ਦਿਨ ਇੱਧਰ ਉੱਧਰ ਅਸੀਂ ਉਹ ਹੋ ਜਾਂਦੇ ਹਾਂ, ਮਤਲਬ ਮਹੀਨੇ ਦਾ ਟਾਈਮ ਮੰਗ ਰਿਹਾ ਜਿੱਦਣ ਤੇ ਕੰਮ ਸਟਾਰਟ ਹੋ ਗਿਆ। ਨਹੀਂ ਨਹੀਂ, ਉਹ ਨਹੀਂ, ਪਹਿਲਾਂ ਬੁਕਿੰਗ ਤਾਂ ਚੱਲ, ਜਿਵੇਂ ਆਹ ਟਰੈਕਟਰ ਦੀ 6 ਮਹੀਨੇ ਪਹਿਲਾਂ ਬੁਕਿੰਗ ਹੋਈ ਹੋਊਗੀ, ਜਿਹੜੀ ਮੇਨ ਗੱਲ ਆ ਜਿਵੇਂ ਅੱਜ ਸਮਝ ਲਓ ਟਰੈਕਟਰ ਨੂੰ ਪਾਨਾ ਲਾਤਾ, ਖੋਲਤਾ ਸਮਾਨ ਇਹਦਾ, ਉਹ ਤੋਂ ਇੱਕ ਮਹੀਨੇ ਦੇ ਵਿੱਚ ਟਰੈਕਟਰ ਰੈਡੀ ਹੋ ਜੂਗਾ, ਇੱਕ ਦਿਨ ਉੱਪਰ ਨਹੀਂ ਹੋਊਗਾ। ਹਾਂ, ਤੇ ਜੇ ਤੁਸੀਂ ਵੀ ਲਵਾਉਣਾ ਨਾ ਵੀਰੇ, ਤੁਸੀਂ ਪਹਿਲਾਂ ਬੁਕਿੰਗ ਕਰਾ ਜਾਓ, ਸਾਈ ਆਪਣੀ ਕਰ ਜਾਓ, ਇਹ ਤੁਹਾਨੂੰ ਟਾਈਮ ਦੇ ਦੇਣਗੇ। ਹਾਂ, ਅਪ੍ਰੈਲ ਤੱਕ ਤਾਂ ਬੁਕਿੰਗ, ਅਪ੍ਰੈਲ ਤੱਕ ਬੁਕਿੰਗ ਹੈਗੀਆਂ ਨੇ, ਬਾਅਦ ਜੇ ਕਿਸੇ ਨੇ ਲਵਾਉਣਾ। ਹਾਂਜੀ, ਸੰਪਰਕ ਕਰੇ, ਉਹ ਸੰਪਰਕ ਕਰ ਲਿਓ, ਤੇ ਐਵੇਂ ਆ ਵੀ ਟਰੈਕਟਰ ਪਹਿਲਾਂ ਖੜਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਨਹੀਂ? ਇੱਥੇ ਇੱਧਰ ਲਾਤਾ, ਉੱਧਰ ਲਾਤਾ, ਜਦੋਂ ਤੁਹਾਡਾ ਕੰਮ ਹੋਣਾ ਉਦੋਂ ਮੌਕੇ 'ਤੇ ਟਰੈਕਟਰ ਭੇਜੋ, ਆਪਣਾ ਮਹੀਨੇ 'ਚ ਟਰੈਕਟਰ ਲੈ ਜਾਓ ਸਿੱਧਾ ਕੰਮ। ਅਤੇ ਵੀਰੇ ਸਭ ਤੋਂ ਜਿਹੜੀ ਮੇਨ ਹੈ ਨਾ ਬੰਦਿਆਂ ਦਾ ਕੁਐਸਚਨ ਹੁੰਦਾ ਵੀ ਰੇਟ ਕਿੰਨਾ, ਰੇਟ ਆਪਾਂ ਦੱਸ ਦਈਏ ਵੀ ਕਿੰਨਾ ਜੌਂਡੀਅਰ ਦੇ ਉੱਤੇ ਕਿੰਨਾ ਖਰਚਾ ਆ ਜਾਂਦਾ, ਕਿਉਂਕਿ ਜੌਂਡੀਅਰ ਦੀ ਜਿਹੜੀ ਟੈਂਕੀ ਹੈ ਉਹ ਵੱਖਰੀ ਬਣਾਉਣੀ ਪੈਂਦੀ ਹੈ ਜਾਂ ਵੱਖਰੀ ਮੰਗਾਉਣੀ ਪੈਂਦੀ ਹੈ? ਜਿਵੇਂ ਹੁਣ ਅਰਜਨ ਟਰੈਕਟਰ ਹੈ ਜਾਂ ਪ੍ਰੀਤ ਟਰੈਕਟਰ ਹੈ, ਕੋਈ ਵੀ ਹੋਰ ਕੰਪਨੀ ਦਾ ਟਰੈਕਟਰ ਹੈ, ਉਹਦੇ ਟੈਂਕੀ ਅੱਗੇ ਆਉਂਦੀ ਹੁੰਦੀ, ਉਹਦਾ ਸਰ ਜਾਂਦਾ ਟੈਂਕੀ ਦਾ, ਹੈ ਨਾ? ਹਾਂਜੀ, ਜੌਂਡੀਅਰ ਦੀ ਟੈਂਕੀ ਬਣਾਉਣੀ ਪੈਂਦੀ ਹੈ, ਤੁਹਾਡੇ ਹਿਸਾਬ ਨਾਲ ਜਿਵੇਂ ਹੁਣ ਆਹ ਟਰੈਕਟਰ ਆਪਣੇ ਸਾਹਮਣੇ ਖੜਾ, ਇਹਦੇ ਤੇ ਕਿੰਨਾ ਖਰਚਾ ਆ ਗਿਆ ਹੋਊਗਾ ਲਗਭਗ, ਦੱਸ ਦਿਓ ਆਈਡੀਆ ਜਾਂ ਦੱਸ ਦਿਓ ਇਹ ਟਰੈਕਟਰ ਹੁਣ ਜਿਵੇਂ ਇਹ ਰੈਡੀ ਹੋਇਆ ਹੋਇਆ, ਪਿੱਛੇ ਹੀ ਵਾਈਪਰ, ਅੱਗੇ ਵਾਈਪਰ, ਹਾਂਜੀ ਹਾਂਜੀ, ਟਾਂਕੀਆਂ ਫਿਰ ਟੈਂਕੀ ਬਣਾਈ ਆਪਾਂ ਨੇ ਇਹਦੀ, ਬਿਲਕੁਲ ਜੀ, ਸਾਰਾ ਕੁਝ ਇਹਦਾ। ਇਹ ਟਰੈਕਟਰ ਦੇ ਆਪਣਾ ਖਰਚਾ 2,30,000-35,000 ਦੇ ਆਸ-ਪਾਸ ਆ ਜਾਂਦਾ ਇਹ ਟਰੈਕਟਰ ਦੇ ਉੱਤੇ। ਇਹ ਟਰੈਕਟਰ ਜੇ ਆਪਾਂ ਹੁਣ ਸੇਮ ਆਹੀ ਕੁਝ ਲਵਾਉਣਾ ਆਪਾਂ ਨੇ, ਠੀਕ ਹੈ, ਜੇ ਸੇਮ ਮਤਲਬ ਡਬਲ ਵਾਈਪਰ, ਹਾਂ ਡਬਲ ਵਾਈਪਰ ਤੇ ਸਾਰਾ ਕੁਝ, ਦੋਹੇ ਟਾਕੀਆਂ ਤਾਂਕੀ, ਹਾਂਜੀ, ਜੇ ਆ ਟੈਂਕੀ, ਜੇ ਕਿਸੇ ਨੇ ਟੈਂਕੀ ਕੰਪਨੀ ਫਿਟਡ ਲਵਾਉਣੀ ਆ, ਕੰਪਨੀ ਫਿਟਡ ਵੀ ਲੈ ਜਾਓ, ਉਹ ਕੰਪਨੀ ਫਿਟਡ ਤੁਸੀਂ ਆਪ ਆਰਡਰ ਕਰਕੇ ਮੰਗਾ ਲਓ ਜਾਂ ਵੀਰੇ ਉਹਨਾਂ ਨਾਲ ਸੰਪਰਕ ਕਰਨ, ਵੀਰੇ ਉਹਨੇ ਦੱਸ ਦੇਣਗੇ ਵੀ ਕਿਵੇਂ ਮੰਗਾਉਣੀ ਆ, ਠੀਕ ਹੈ? ਤੇ ਹੁਣ ਜਿਵੇਂ ਇਹ ਜੌਂਡੀਅਰ ਦੇ ਟੈਂਕੀ ਲੱਗਦੀ ਹੈ, ਜੌਂਡੀਅਰ ਦੀ ਟੈਂਕੀ ਚੱਕ ਲਓ ਵੀ ਆਪਾਂ ਹੋਰ ਟਰੈਕਟਰ ਦੇ ਉੱਤੇ ਲਾਉਣਾ, ਹਾਲੈਂਡ ਤੇ ਲਾਉਣਾ, ਜੌਂਡੀਅਰ ਤੇ ਲਾਉਣਾ, ਉਹਦੇ ਕੋਲ ਟੈਂਕੀ ਦੇ ਪੈਸੇ ਘੱਟ ਜਾਣਗੇ, ਅੰਦਾਜ਼ਾ ਕਿੰਨਾ ਕੁ ਘੱਟ ਜਾਊਗਾ ਇਹਦਾ? ਟੈਂਕੀ ਦਾ ਘੱਟ ਜਾਊਗਾ 10-12,000, 10-12,000 ਰੁਪਏ ਟੈਂਕੀ ਦਾ ਜਿਹੜਾ ਉਹ ਘੱਟ ਜਾਊਗਾ ਹੋਰ ਟਰੈਕਟਰਾਂ ਵਾਸਤੇ, ਹੋਰ ਟਰੈਕਟਰਾਂ ਵਾਸਤੇ। ਤੇ ਬਾਕੀ ਜਿਵੇਂ ਕਹਿ ਦਈਏ ਵੀ ਜਿਵੇਂ ਕਿ ਕੋਈ ਕਿਸੇ ਦਾ ਬਜਟ ਘੱਟ ਵੀ ਹੁੰਦਾ, ਜਿਵੇਂ ਮੰਨ ਕੇ ਚਲੋ ਅਗਲੇ ਨੇ ਵੀ ਇੱਕ ਵਾਈਪਰ ਲਵਾਉਣਾ ਜਾਂ ਸਮਾਨ ਘੱਟ ਜਾਣਾ, ਉਹਦੇ ਪੈਸੇ ਘੱਟ ਜਾਣੇ, ਉਹ ਇੱਕ ਟਾਕੀ ਖੁੱਲਦੀ ਹੋ ਜਾਂਦੀ, ਹਾਂਜੀ ਹਾਂਜੀ, ਵਾਈਪਰ ਹੋ ਜਾਂਦਾ, ਹਾਂਜੀ ਹਾਂਜੀ, ਤੇ ਹੋਰ ਕਈ ਚੀਜ਼ਾਂ ਘੱਟ। ਹੁਣ ਜੇ ਆਪਾਂ ਵਾਈਪਰ, ਆਪਾਂ ਮੈਨੂੰ ਇੰਨਾ ਕਿ ਯਾਰ ਆਪਾਂ ਨੂੰ ਜਦੋਂ ਆਪਾਂ 3500 ਦਾ ਇੱਕ ਵਾਈਪਰ ਆਇਆ ਸੀ, ਵਾਈਪਰ ਵਾਲੀ ਮਸ਼ੀਨ, ਹਾਂਜੀ, 4000 ਦੀ ਆਉਂਦੀ ਹੈ, ਹੁਣ ਮਹਿੰਗੀ ਹੋ ਗਈ, ਹਾਂਜੀ ਹਾਂਜੀ, ਹਰ ਇੱਕ ਚੀਜ਼ ਮਹਿੰਗੀ ਆ, ਹੁਣ ਸ਼ੀਸ਼ੇ ਹੋ ਗਏ, ਸ਼ੀਸ਼ੇ ਵੱਖਰੇ ਹੋ ਗਏ, ਪਹਿਲਾਂ ਜਦੋਂ ਹੁਣ ਗ੍ਰੀਨ ਸ਼ੀਸ਼ੇ ਨਹੀਂ ਆਉਂਦੇ ਵੀਰੇ, ਗ੍ਰੀਨ ਹੁਣ ਨਹੀਂ ਆਉਂਦੇ, ਇਹਦੇ ਤੇ ਆਪਾਂ ਨੂੰ ਫਿਲਮੇ ਕਰਾਉਣੀ ਪੈਣੀ ਹੈ, ਜੇ ਕਿਸੇ ਨੇ ਕਰਾਉਣੀ ਹੈ ਗ੍ਰੀਨ ਫਿਲਮ ਕਰਾ ਸਕਦਾ, ਹਾਂ, ਜੇ ਆਪ ਵੀ ਕਰਾਉਣੀ ਆ ਤਾਂ ਉਰੇ ਕਹੋਗੇ ਤੁਸੀਂ, ਉਰੇ ਵਿੱਚ ਕਹੋਗੇ ਤਾਂ ਬੰਦਾ ਉਰੇ ਆ ਕੇ ਵੀ ਕਰ ਜੂਗਾ, ਇਹਨਾਂ ਦੇ ਲਿੰਕ ਹੈਗੇ ਨੇ ਸਾਰਿਆਂ ਨਾਲ, ਕੋਈ ਚੱਕਰ ਨਹੀਂ। ਹਾਂ, ਤੇ ਜਿਵੇਂ ਆਹ ਆਏ ਹੁਣ ਇੰਡੀਕੇਟਰ ਹੋ ਗਏ ਮੇਰੇ ਵਾਲੇ, ਇੰਪੋਰਟੈਂਟ ਲੱਗੇ ਹੋਏ ਸੀਗੇ, ਸਿੰਪਲ ਚ ਆ ਗਏ, ਉਹ ਤਾਂ ਜਿੰਨਾ ਗੁੱਡ ਪਾਈ ਜਾਓਗੇ ਉਹਨਾਂ ਮਿੱਠਾ ਹੋ ਜਾਊਗਾ, ਅਸੈਸਰੀ ਜਿਵੇਂ ਦੀ ਲਿਆਈ ਜਾਊਗਾ ਅਸੀਂ ਉਵੇਂ ਦੀ ਲਾਈ ਜਾਣੀ। ਇਹ ਵੀ ਨਹੀਂ ਹੈਗਾ ਵੀ ਡੈਕ ਇਹਨਾਂ ਨੇ ਆਪ ਲਾਉਣਾ, ਜੇ ਤੁਸੀਂ ਆਪਣਾ ਸਮਾਨ ਲਿਆ ਕੇ ਦੇ ਦੋਗੇ, ਹਲੋ ਬਾਈ ਅੱਜ ਡਿਲੀਵਰੀ ਹੋਣੀ ਆ ਬਾਈ ਉਹਨਾਂ ਦੀ, ਸੋ ਬੰਦੇ ਲੈਣ ਵੀ ਆ ਗਏ, ਤੇ ਜਿਵੇਂ ਤੁਸੀਂ ਆਪਣਾ ਸਮਾਨ ਲਿਆ ਦੋਗੇ, ਡੈਕ ਆਪਣਾ ਲਿਆ ਦੋਗੇ, ਜਿਹੜੀ ਜਿਹੜੀ ਚੀਜ਼ ਤੁਸੀਂ ਆਪ ਲਿਆ ਕੇ ਦੇ ਸਕਦੇ ਆਪ ਦੇ ਜੇ ਲਵਾਉਣਾ, ਉਹ ਆਪਣਾ ਸਟੀਰੀਓ ਲੈ ਆਵੇ, ਸਕਰੀਨ, ਕੈਮਰਾ, ਜਿਵੇਂ ਦਾ ਅਗਲੇ ਨੇ ਲਵਾਉਣਾ, ਹਾਂ, ਉਹ ਆਪਣਾ ਸਮਾਨ ਫੜਾ ਕੇ ਜਾ ਸਕਦੇ ਨੇ। ਓਕੇ, ਥੈਂਕ ਯੂ, ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ। ਆ ਵੀਰ ਉਹਨਾਂ ਦਾ ਟਰੈਕਟਰ ਆ ਜੀ, ਸੋ ਅੱਜ ਡਿਲੀਵਰੀ ਵੀ ਹੋਣੀ ਆ ਟਰੈਕਟਰ ਦੀ, ਤੇ ਨੰਬਰ ਬਾਈ ਤੁਸੀਂ ਦੇਖ ਲਓ, ਨੰਬਰ ਇੱਕ ਵਾਰ ਮੈਂ ਦੁਬਾਰਾ ਦਿਖਾ ਦਵਾਂ ਟਰੈਕਟਰ ਦੇ, ਤੁਹਾਨੂੰ ਜ਼ਿਮੀਂਦਾਰ ਆਏ ਸੀ ਕਹਿ ਦਿੰਦੇ ਬਾਈ। ਆਹ ਟਰੈਕਟਰ ਆਪਣਾ ਹਰਿਆਣੇ 'ਚ ਜਾਣਾ ਹੈ ਵੀਰੇ, ਅੰਬਾਲੇ ਕੋਲੇ ਜਾਣਾ, ਠੀਕ ਹੈ ਜੀ, ਠੀਕ ਹੈ। ਸੋ ਅੰਬਾਲੇ ਦੇ ਤੁਹਾਡੇ ਕਿਹੜੇ ਪਿੰਡ 'ਚ ਜਾਣਾ ਵੀਰੇ? ਗਰਨਾਲਾ ਹੈ ਵੀਰੇ, ਪੰਜੋਖਰਾ ਸਾਹਿਬ ਕੋਲ, ਪੰਜੋਖਰਾ ਸਾਹਿਬ ਕੋਲ ਗਰਨਾਲਾ। ਲਓ ਬਾਈ, ਜੇ ਹਰਿਆਣੇ ਵਾਲੇ ਨੇ ਤਾਂ ਗਰਨਾਲਾ ਪਿੰਡ ਹੈ, ਸੋ ਜੇ ਕਿਸੇ ਨੇ ਵੀਰ ਨੇੜੇ ਤੇੜੇ ਵਾਲੇ ਨੇ ਕਿਸੇ ਨੇ ਦੇਖਣਾ ਵੀ ਹੈ ਕੈਬਨ ਕੋਲ ਜਾ ਕੇ, ਤਾਂ ਬਾਈ ਉਹਨਾਂ ਦੇ ਪਿੰਡ ਗਰਨਾਲੇ ਦੇਖ ਸਕਦੇ ਹੋ। ਉਹ ਬਾਈ ਜੀ, ਦੋਹੇ ਟਰੈਕਟਰ ਦੇਖ ਲਓ ਇੱਕ ਫਰੇਮ ਦੇ ਵਿੱਚ, ਇਸ ਤੋਂ ਬਾਅਦ 655 'ਤੇ ਵੀ ਲਾਉਣਾ, ਅਤੇ 5305 'ਤੇ ਵੀ ਲੱਗਿਆ ਹੋਇਆ। ਪਹਿਲਾਂ ਉਹ 50-55 ਦੀ ਅੱਜ ਡਿਲੀਵਰੀ ਆ, ਜਿਵੇਂ ਕਿ ਤੁਹਾਨੂੰ ਪਤਾ ਹਰਿਆਣੇ ਤੋਂ ਆਏ ਹੋਏ ਨੇ ਵੀਰੇ ਉਹਨੀ, ਅਤੇ ਇਸ ਤੋਂ ਬਾਅਦ ਆਹ 50-50 ਦਾ ਵੀ ਕੰਮ ਚੱਲ ਰਿਹਾ ਬਾਈ, ਅਤੇ ਫਰੇਮ ਰੈਡੀ ਹੋ ਗਿਆ, ਅਤੇ ਬਾਕੀ ਸਾਰਾ
ਤੇ ਲੋ ਬਾਈ ਅੱਜ ਕਿੰਨੇ ਦਿਨਾਂ ਬਾਅਦ ਆਏ ਹੋ ਬਾਈ ਟਰੈਕਟਰ ਲੈਣ ਵਾਸਤੇ ਮਹੀਨਾ ਹੋ ਗਿਆ ਵੀਰੇ ਮਹੀਨੇ ਪਹਿਲਾਂ ਬੁਕਿੰਗ ਅੱਛਾ ਮਹੀਨਾ ਪਹਿਲਾਂ ਇੱਕ ਹੋਇਆ ਸੀਗਾ ਮਹੀਨਾ ਅੱਛਾ ਇੱਕ ਮਹੀਨਾ ਪਹਿਲਾਂ ਬੁਕਿੰਗ ਕਰਾਈ ਇਹਨਾਂ ਨੇ ਮਹੀਨੇ ਦਾ ਟਾਈਮ ਦਿੱਤਾ ਸਾਨੂੰ ਵੀ ਮਹੀਨੇ ਤੱਕ ਆ ਜਾਓ ਗੱਡੀ ਲੈ ਕੇ ਮਹੀਨੇ 'ਚ ਇਹਨਾਂ ਨੇ ਕੰਪਲੀਟ ਤੇ ਅੱਜ ਕਾਲ ਕਰੀ ਹੋਣੀ ਇਹਨਾਂ ਨੇ ਹਾਂਜੀ ਹਾਂਜੀ ਤੇ ਤੁਸੀਂ ਆਏ ਹੋ ਟਰੈਕਟਰ ਦੀ ਡਿਲੀਵਰੀ ਲੈਣ ਬਹੁਤ ਸੋਹਣਾ ਬਾਈ ਕੰਮ ਵੀ ਬਹੁਤ ਸੋਹਣਾ ਕਰਿਆ ਸੀ ਪਹਿਲਾਂ ਬਾਈ ਉਹਨੇ ਗੇੜੇ ਲਾਏ ਨੇ ਸਟਾਰਟ ਕਰਕੇ ਦੇਖੋ ਤੁਸੀਂ ਕੂਲਿੰਗ ਚਿਲਡ ਕੰਮ ਹੋਇਆ ਹੋਇਆ ਠੀਕ ਹੈ ਜੀ ਤੇ ਬਹੁਤ ਸੋਹਣਾ ਟਰੈਕਟਰ ਬਣਾਇਆ ਹੋਇਆ ਤੇ ਹਰਿਆਣੇ ਦੇ ਪਿੰਡ ਜਾਣਾ ਤੁਹਾਨੂੰ ਪਿੰਡ ਦਾ ਬਾਈ ਨੇ ਨਾਮ ਦੱਸਤਾ ਇੱਕ ਵਾਰ ਵੀਰੇ ਦੁਬਾਰਾ ਵੀ ਦੱਸ ਦਿਓ ਪੰਜੋਖਰਾ ਸਾਹਿਬ ਕੋਲ ਪਿੰਡੇ ਬਾਈ ਪੰਜੋਖਰਾ ਸਾਹਿਬ ਕੋਲ ਬਸ ਠੀਕ ਹੈ ਵੀਰੇ ਜਿਆਦਾ ਵੀ ਉਹ ਨਾ ਕਰਿਓ ਬਾਈਆਂ ਨੂੰ ਤੰਗ ਤੇ ਜੇ ਕਿਸੇ ਨੇ ਲਵਾਉਣਾ ਹੈ ਤਾਂ ਜਿਹੜੇ ਆਲੇ ਦਾਲੇ ਦੇ ਉੱਥੇ ਮਤਲਬ ਦੇਖ ਸਕਦੇ ਹੋ ਤੁਸੀਂ ਤੁਹਾਡੇ ਏਰੀਆ 'ਚ ਤੁਹਾਡੇ ਟਰੈਕਟਰ ਆ ਗਿਆ ਹਾਂਜੀ ਵੀਰੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਲੌਗ ਨੂੰ ਲਾਈਕ ਕਰ ਦਿਓ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਥੈਂਕ ਯੂ ਬਾਈ ਜੀ ਸੋ ਜਿਹਨੂੰ ਵੀ ਕੰਮ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਖੁੱਲ੍ਹ ਕੇ ਬਾਬਿਓ